ਉਹੀ ਅਸੀਂ ਇੱਥੇ ਕਸਟਮਰ ਵਾਸਤੇ ਲਿਆਉਂਦੇ ਹਾਂ ਲੋਕਾਂ ਵਾਸਤੇ ਅੱਛਾ ਵੀ ਜੋ ਚੰਗਾ ਆਪਣੇ ਪੋਸ਼ਟਿਕ ਖਾਣਾ ਨਿਊਟ੍ਰੀਸ਼ਨ ਵੈਲਿਊ ਉਹਨਾਂ ਨੂੰ ਪੂਰੀ ਪ੍ਰੋਵਾਈਡ ਹੋਈ ਮਿਲੇ ਹਨ ਅੰਕਲ ਜੀ ਇਸ ਕਨਸੈਪਟ ਦਾ ਸੋਚਿਆ ਕਿੱਦਾਂ ਮਤਲਬ ਕਿੱਦਾਂ ਮਾਈਂਡ ਦੇ ਵਿੱਚ ਆਇਆ ਕਿ ਇਹ ਕਨਸੈਪਟ ਸ਼ੁਰੂ ਕੀਤਾ ਜਾਵੇ ਸਕਾਰਪੀਓ ਗੱਡੀ ਜੋ ਵੀ ਤੁਸੀਂ तैयार हो जाने हैं ते 4 बजे तो असी सारा दालां सब्जियां डेली तैयार करनिया पैनिया साढ़े 11 तो ज्यादा भी जे है तो 3 क घंटे ढाई विच लग जांदा अच्छा 3 घंटे च पूरा हो जांदा है जी अचार दा ते इक नाम है वैसे तो दवाई है अच्छा सत श्री अकाल समर न्यूज़ देख रहे सारे दर्शकों का स्वागत मैं हाँ तुहाडे नाल साक्षी खाण पीन की गल करिए मेहमान नवाजी की गल करिए ते पंजाबी सब तो अगे आउंदे ने ते पंजाबियां दी अगर गल करिए उन्हां दे खाण की गल करिए उन्हां दी पहली पसंद की गल करिए सब तो पहला उन्हां दे मूँह चों निकलदा है कि असीं खाणा है पंजाब दे विच आए हां ते मक्की की रोटी सरों का साग जरूर खावांगे पहली पसंद हर एक पंजाबी की होंदी है सो जिथे अजकल बहुत रुझान देखने को मिलता है कि गड्डिया दे विच एक मिनी रेस्टोरेंट बना के लोग जो ने खाण पीन का समान लेके आते हैं तो उसको सेल करते हैं एक बहुत बड़ा रुझान जो है देखने को मिल रहा है लेकिन छोटी गड्डिया दे विच असी जरूर देखे लेकिन अज तो हाड़नू जो गड्डी दिखाने जा रहे हैं वो छोटी गड्डी नहीं बल्कि स्कॉर्पियो है जिस दे विच पंजाबियों की पहली पसंद मक्की की रोटी सरों का साग उस दे नाल राजमा चावल कड़ी चावल तो लस्सी वर्गी सारी चीज़ा जो ने स्कॉर्पियो गड्डी दे विच लेके आते हैं समराले तो आते हैं सो गलबात करांगे उन्हां व्यक्ति दे नाल की कॉन्सैप्ट उन्हां दे माइंड च आया कि इस गड्डी नूं इस तरह इहदा इस्तेमाल करना मिनी रेस्टोरेंट बनाना लुधियाना शहर दे विच आना ते की खासियत है इस दी गलबात करदे आ साडे नाल मौजूद रहणगे सत श्री अकाल अंकल जी सत श्री अकाल मैम सर की नाम है तुहाडा मेरा नाम जगपाल सिंह अच्छा कित्थों दी आए हो समराले तो आंदे हो तुसीं समराले तो पिंड साडा ककराला कलां पैंदा जी अच्छा जी ते पिंड तो मतलब रोज ਤੁਸੀਂ ਇੱਥੇ ਹੀ ਆਉਂਦੇ ਹੋ ਲੁਧਿਆਣਾ ਸ਼ਹਿਰ ਡੇਲੀ ਅਸੀਂ ਅਪ ਡਾਊਨ ਕਰਦੇ ਹਾਂ ਹਾਂਜੀ ਕੀ ਲੈ ਕੇ ਆਉਂਦੇ ਹੋ ਸਕਾਰਪੀਓ ਦੇ ਵਿੱਚ ਸਾਡੇ ਕੋਲ ਹੁੰਦਾ ਹੈ ਮੈਮ ਤੇ ਸਾਗ ਮੱਕੀ ਦੀ ਰੋਟੀ ਤੇ ਮਟਰ ਪਨੀਰ ਕਣਕ ਦਾ ਫੁਲਕਾ ਰਾਜਮਾ ਚਾਵਲ ਕੜੀ ਚਾਵਲ ਚਾਟੀ ਦੀ ਲੱਸੀ ਅੱਛਾ ਇਹ ਕੁਛ ਲਿਆਣੇ ਆ ਸਾਰਾ ਸਕਾਰਪੀਓ ਦੇ ਵਿੱਚ ਸਮਾਨ ਲੈ ਕੇ ਆਉਂਦੇ ਹੋ ਜੀ ਜੀ ਵਧੀਆ ਸਾਡਾ ਪੈਦੇ ਵਿੱਚ ਚਲੋ ਬਿਲਕੁਲ ਸੋ ਅੰਕਲ ਜੀ ਗੱਲ ਕਰੀਏ ਅਗਰ ਸਮਾਨ ਦੀ ਪਿੰਡੋ ਦੀ ਲੈ ਕੇ ਆਉਂਦੇ ਤੇ ਪਿੰਡ ਦਾ ਪਿਓਰ ਸਰੋਂ ਦਾ ਸਾਗ ਮੱਕੀ ਦੀ ਰੋਟੀ ਹੈ ਬਿਲਕੁਲ प्योर जो खेतों के बीजते हैं आप अभी खुद खाने उ असी इतने कस्टमर वास्ते लिया लोगों वास्ते अच्छा भी जो चंगा अपने पौष्टिक खाना न्यूट्रिशन वैल्यू उन्होंने पूरी प्रोवाइड हो मिले हैं ते अंकल जी इस कॉन्सैप्ट का सोचा कि मतलब कि माइंड के आया कि यह कॉन्सैप्ट शुरू किया जाए स्कॉर्पियो गड्डी जो भी तुसी सोचा जाए असी असली चारां दा काम पहला ग्रुप चलदा साडा अच्छा जिहदे सेल्फ हेल्प ग्रुप हां जी ओ मैं पढ़िया उत्थे लिखिया सीगा टीवी के तो ग्रुप चलदा साडा जिहड़ा चारां दा ग्रुप है अच्छा ते मैडम ने जिहड़े हुंदे ने जी मैडम बलजिंदर कौर ओ इहनां दे प्रधान ने ग्रुप दे अच्छा ते होर भी दो ग्रुप चलदे आ इहनां दे सिलाई कढ़ाई वगैरह दे अच्छा ते इस ग्रुप दे विच असीं आर्डर ते जो आउंदा सीगा ओ आर्डर देण जांदे सीगे चारां दे अच्छा अच्छा हां जी ਤੇ ਜਦੋਂ ਆਰਡਰ ਦੇਣ ਜਾਂਦੇ ਸੀ ਉਦੋਂ ਅਸੀਂ ਇਹ ਚੀਜ਼ ਦੇਖਦੇ ਹੁੰਦੇ ਸੀਗੇ ਆਮ ਲੋਕਾਂ ਨੂੰ ਇਹ ਕੰਮ ਕਰਦੇ ਤੇ ਵਧੀਆ ਕੰਮ ਚੱਲਦਾ ਬਿਲਕੁਲ ਹਾਂਜੀ ਤੇ ਉਸ ਤੋਂ ਬਾਅਦ ਅਸੀਂ ਸੋਚਿਆ ਵੀ ਕਿਉਂ ਨਾ ਇੱਡੀ ਵੱਡੀ ਆਪਣੇ ਕੋਲ ਗੱਡੀ ਹੈ ਤੇ ਉਹ ਤੋਂ ਇਹ ਕੰਮ ਲਿਆ ਜਾਵੇ ਬਿਲਕੁਲ ਬਿਲਕੁਲ ਅਸੀਂ ਇਸ ਵੱਡੀ ਗੱਡੀ ਤੋਂ ਅਸੀਂ ਇਹ ਕੰਮ ਲਿਆ ਵੀ ਜਦੋਂ ਸ਼ੁਰੂ ਵਿੱਚ ਲੱਗੇ ਤਾਂ ਵਧੀਆ 2-4 ਦਿਨ ਵਿੱਚ ਸਾਨੂੰ ਚੰਗਾ ਰਿਸਪੌਂਸ ਮਿਲਣ ਲੱਗ ਗਿਆ ਅੱਛਾ ਤੇ ਉਸ ਤੋਂ ਬਾਅਦ ਚੱਲਦੇ ਚੱਲਦੇ ਇਦਾਂ ਕੰਮ ਚੱਲੀ ਗਿਆ ਜੀ ਤੇ ਅੰਕਲ ਜੀ ਸ਼ੁਰੂ ਲੁਧਿਆਣੇ ਤੋਂ ਹੀ ਕੀਤਾ ਸੀ ਜਾਂ ਪਹਿਲਾਂ ਉਧਰੋਂ ਪਾਸ ਕਰਕੇ ਇਸੇ ਜਗ੍ਹਾ ਤੋਂ ਕੀਤਾ ਹੈ ਅੱਛਾ ਹਾਂਜੀ ਕਿੰਨਾ ਟਾਈਮ ਹੋ ਗਿਆ ਇਹਨੂੰ ਸਾਨੂੰ ਹੋ ਗਏ ਨੇ 3.5 ਮਹੀਨੇ ਹੋ ਗਏ ਨੇ ਅੱਛਾ 3.5 ਮਹੀਨੇ ਹਾਂਜੀ ਇੱਥੇ ਸਾਡੇ ਜਾਣ ਪਛਾਣ ਸੀ ਉਹ ਕਹਿੰਦੇ ਵੀ ਯਾਰ ਤੁਸੀਂ ਇੱਥੇ ਇਹ ਕੰਮ ਕਰੋ ਤੇ ਮੈਡਮ ਨੂੰ ਵੀ ਕਹਿਣ ਲੱਗ ਗਏ ਕਿ ਮੈਡਮ ਦੇ ਸਟੂਡੈਂਟ ਸੀਗੇ ਇਸ ਏਰੀਆ ਦੇ ਉਹ ਕਹਿੰਦੇ ਮੈਡਮ ਤੁਸੀਂ ਜੇ ਇਹ ਕੰਮ ਵੀ ਨਾਲ ਕਰੋ ਤਾਂ ਬਹੁਤ ਵਧੀਆ ਸਾਨੂੰ ਮਤਲਬ ਕਿ ਚੰਗਾ ਲੱਗਿਆ ਸਾਰਿਆਂ ਨੂੰ ਤੇ
ਫਿਰ ਇਸੇ ਜਗ੍ਹਾ ਤੇ ਅਸੀਂ ਸਟਾਲ ਲਾਈ ਹਾਂ। ਤੇ ਜਿਵੇਂ ਲੱਸੀ ਹੈ ਇੱਥੇ ਸਾਰੀ ਚੀਜ਼ਾਂ ਨੇ ਇਹ ਸਾਰੀਆਂ ਸਵੇਰੇ ਬਣਾ ਕੇ ਲਿਆਉਂਦੇ ਹੋ ਕਿੰਨਾ ਟਾਈਮ ਲੱਗ ਜਾਂਦਾ ਸਵੇਰੇ ਕੌਣ ਬਣਾਉਂਦਾ ਹੈ 4 ਵਜੇ ਮੈਡਮ ਉੱਠ ਖੜਦੇ ਨੇ ਅੱਛਾ ਉਹਨਾਂ ਨੇ ਉੱਠ ਕੇ ਸਾਨੂੰ ਠਾਲਣਾ ਹੈ ਅੱਛਾ ਅਸੀਂ ਪਰਿਵਾਰ ਨੂੰ ਸਾਰਿਆਂ ਨੂੰ 2 ਬੇਟੀਆਂ ਨੇ ਸਾਡੀਆਂ ਅੱਛਾ 2 ਬੇਟੇ ਨੇ ਤੇ ਇਹ ਜੌਬ ਕਰਦੇ ਨੇ ਅੱਛਾ ਤੇ ਉਹਨਾਂ ਨੇ ਫਿਰ ਸਾਡੇ ਨਾਲ ਕੰਮ ਕਰਵਾ ਕੇ ਤਿਆਰੀ ਕਰਵਾ ਕੇ ਸਾਰੀ ਫਿਰ ਆਪਣੀ ਡਿਊਟੀਆਂ ਤੇ ਜਾਣਾ ਉਹ ਸਵੇਰੇ 4 ਵਜੇ ਪੂਰਾ ਪਰਿਵਾਰ ਖੜਾ ਹੋ ਜਾਂਦਾ ਹੈ 4 ਵਜੇ ਅਸੀਂ ਉੱਠ ਖੜਦੇ ਆ ਸਾਰੇ ਐਂ ਤਿਆਰ ਹੋ ਜਾਂਦੇ ਆ ਤੇ 4 ਵਜੇ ਤੋਂ ਅਸੀਂ ਸਾਰਾ ਦਾਲਾਂ ਸਬਜ਼ੀਆਂ ਡੇਲੀ ਤਿਆਰ ਕਰਨੀਆਂ ਪੈਂਦੀਆਂ ਕਿਉਂਕਿ ਜੇ ਇਦਾਂ ਆਪਾਂ ਬਣਾਇਆ ਪਹਿਲਾਂ ਬਣਾਵਾਂਗੇ ਤਾਂ ਖਰਾਬ ਹੋ ਜਾਂਦੀਆਂ ਬਿਲਕੁਲ ਬਿਲਕੁਲ ਤੇ ਇੱਕ ਸਾਗ ਹੈ ਜਿਹੜਾ ਇੱਕ ਦਿਨ ਪਹਿਲਾਂ ਬਣਦਾ ਹੈ ਤੇ ਦੂਸਰੇ ਦਿਨ ਉਹਨੂੰ ਤੜਕਾ ਲੱਗਦਾ ਹੈ ਕਿਉਂ ਸਾਗ ਜਲਦੀ ਬਣਦਾ ਨਹੀਂ ਹੈ ਬਿਲਕੁਲ ਬਿਲਕੁਲ ਅਸੀਂ ਬਣਾਉਂਦੇ ਆ ਹਾਰੇ ਦੇ ਵਿੱਚ ਹਾਰੇ ਵਿੱਚ ਥੋੜੀ ਥੋੜੀ ਮੱਠੀ ਮੱਠੀ ਅੱਗ ਦੇ ਵਿੱਚ ਉਹ ਬਣਦਾ ਰਹਿੰਦਾ ਹੈ ਤੇ ਦੂਸਰੇ ਦਿਨ ਉਹਨੂੰ ਤੜਕਾ ਲੱਗਦਾ ਹੈ ਤੇ ਸਾਰੀ ਤਿਆਰੀ ਕਰਕੇ ਅਸੀਂ 11:30 ਵਜੇ ਇਸ ਜਗ੍ਹਾ ਤੇ ਪਹੁੰਚ ਜਾਂਦੇ ਆ ਸ਼ਹੀਦ ਭਗਤ ਸਿੰਘ ਨਗਰ ਪੱਪੋਵਾਲ ਰੋਡ ਤੇ। ਅੱਛਾ ਤੇ ਅੰਕਲ ਜੀ ਜਿਵੇਂ ਜਿੰਨਾ ਵੀ ਸਮਾਨ ਹੈ ਸਾਰਾ ਰੋਜ਼ ਦੀ ਰੋਜ਼ ਖਤਮ ਹੋ ਜਾਂਦਾ ਹੈ ਜਾਂ ਕਿ ਬਚਦਾ ਵੀ ਹੈ ਕੁਝ? ਇਹ ਪੂਰਾ ਨਹੀਂ ਹੋ ਰਿਹਾ ਮੈਂ। ਅੱਛਾ ਪੂਰਾ ਨਹੀਂ ਪੂਰਾ ਨਹੀਂ ਹੋ ਰਿਹਾ। ਅੱਛਾ ਹੁਣ ਇਸ ਦੇ ਬਾਰੇ ਸੋਚ ਰਹੇ ਆ ਵੀ ਕਿੱਦਾਂ ਅਸੀਂ ਕਸਟਮਰ ਆਵੇ ਸਾਡੇ ਕੋਲ ਮੁੜੇ ਨਾ। ਹਾਂ ਬਿਲਕੁਲ ਬਿਲਕੁਲ। ਤੇ ਜੇ ਪੂਰਾ ਨਹੀਂ ਹੁੰਦਾ ਫਿਰ ਉਹਦਾ ਕੀ ਕਰਦੇ ਹੋ ਜਿਹੜਾ ਬਚਦਾ ਹੈ ਖਾਣਾ? ਸਾਡੇ ਕੋਲ ਤਾਂ ਉਦਾਂ ਹੀ ਪੂਰਾ ਨਹੀਂ ਨਾ ਹੋ ਰਿਹਾ, ਬਚਦਾ ਤਾਂ ਹੈ ਉਹ ਨਹੀਂ ਹੈ। ਅੱਛਾ ਮਤਲਬ ਐਕਸਟਰਾ ਲੋਕ ਮੰਗ ਰਹੇ ਨੇ? ਜਿਵੇਂ ਮੰਗ ਰਹੇ ਨੇ ਉਹ ਪੂਰਾ ਨਹੀਂ, ਉਹ ਨਹੀਂ ਪੂਰਾ ਹੋ ਰਿਹਾ ਸਾਡੇ ਕੋਲ। ਅੱਛਾ ਅੱਛਾ ਅੱਛਾ, ਮਤਲਬ ਜ਼ਿਆਦਾ ਦੀ ਜ਼ਰੂਰਤ ਹੈ ਤਾਂ ਜ਼ਿਆਦਾ ਦੀ ਜ਼ਰੂਰਤ ਹੈ ਸਾਡੇ ਕੋਲ, ਇੰਨਾ ਅਸੀਂ ਹਲੇ ਤਿਆਰ ਕਰਨੇ। ਮਤਲਬ ਕਸਟਮਰ ਮੁੜ ਜਾਂਦੇ ਨੇ, ਇੰਨਾ ਸਮਾਨ ਤੁਹਾਡਾ ਪੂਰਾ ਵਿਕ ਜਾਂਦਾ ਹੈ। ਹਾਂਜੀ। ਤੇ ਫਿਰ ਉਹਦਾ ਹੁਣ ਕੀ ਸੋਚਿਆ ਅਗੇ ਇਨ ਫਿਊਚਰ? ਉਹਦੇ ਬਾਰੇ ਹੁਣ ਫਿਊਚਰ ਚ ਸੋਚਦੇ ਆ ਮੈਮ, ਕੁਝ ਜ਼ਿਆਦਾ ਵੱਡੀ ਗੱਡੀ ਦਾ ਕਰੀਏ ਜਾਂ ਹੋਰ ਖੁੱਲੇ ਸਟਾਲ ਦਾ ਕਰੀਏ ਕੁਝ। ਬਿਲਕੁਲ ਦੇਖਦੇ ਆਉਣ ਵਾਲੇ ਸਮੇਂ ਚ ਕਿੱਦਾਂ ਆਉਂਦਾ। ਤੇ ਕਿੰਨੇ ਟਾਈਮ ਦੇ ਵਿੱਚ ਸਾਰਾ ਸਮਾਨ ਜੋ ਹੈ ਖਤਮ ਹੋ ਜਾਂਦਾ ਹੈ ਤੁਹਾਡਾ? 11:30 ਜੇਕਰ ਆਉਂਦੇ ਹੋ ਤੁਸੀਂ? 11:30 ਤੋਂ ਜ਼ਿਆਦਾ ਵੀ ਜੇ ਹੈ ਤਾਂ 3 ਘੰਟੇ 2.5 ਵਿੱਚ ਲੱਗ ਜਾਂਦਾ। ਅੱਛਾ 3 ਘੰਟੇ 'ਚ ਪੂਰਾ ਹੋ ਜਾਂਦਾ ਹੈ ਖਤਮ? ਤੇ ਅਸੀਂ ਵੈਸੇ 4:30 ਤੋਂ 5 ਵਜੇ ਤੱਕ ਹੁੰਦੇ ਹਾਂ ਕਿਉਂਕਿ ਅਚਾਰਾ ਵਗੈਰਾ ਜਾਂ ਕੋਈ ਸਾਗ ਵਾਲਾ ਹੁੰਦਾ ਤੇ ਉਹ ਕਸਟਮਰ ਨੇ ਆਉਣਾ ਹੈ, ਸਾਨੂੰ ਫੋਨ ਕਰ ਦਿੰਦੇ ਆ ਪਹਿਲਾਂ ਤੇ ਉਸ ਕਰਕੇ ਅਸੀਂ ਫਿਰ ਰੁਕ ਰਹਿੰਦੇ ਹਾਂ। ਅੱਛਾ ਹਾਂਜੀ। ਤੇ ਜਿਵੇਂ ਹੁਣ ਅੱਗੇ ਗਰਮੀਆਂ ਆਉਣ ਵਾਲੀਆਂ ਆ, ਉਹਦੇ ਵਿੱਚ ਕੀ ਪਲੈਨਿੰਗ ਰਹੇਗੀ ਕਿ ਕਈ ਵਾਰੀ ਸਮਾਨ ਖਰਾਬ ਵੀ ਹੋ ਜਾਂਦਾ ਆ? ਉਹਦੇ ਵਿੱਚ ਅਸੀਂ ਨਾਲ ਦੀ ਨਾਲ ਤਿਆਰ ਕਰਾਂਗੇ। ਅੱਛਾ ਨਾਲ ਦੀ ਨਾਲ ਹੋਊਗਾ? ਕੋਈ ਫ੍ਰਿਜ ਵਗੈਰਾ ਵੀ ਰੱਖੋਗੇ ਛੋਟੇ ਜਿਹੜੇ ਜਿਵੇਂ ਹੁੰਦੇ ਆ ਲੱਸੀ ਵਗੈਰਾ ਲਈ? ਆਈਸ ਬਾਕਸ ਵਗੈਰਾ ਉਹ ਰੱਖਾਂਗੇ। ਆਈਸ ਬਾਕਸ ਵਗੈਰਾ ਜੀ। ਤੇ ਜਿਵੇਂ ਸਰ ਇਹ ਅਚਾਰ ਪਏ ਹੋਏ ਨੇ, ਇਹ ਬਣੇ ਬਣਾਏ ਮਤਲਬ ਸੇਲ ਲਈ ਲੈ ਕੇ ਆਉਂਦੇ ਹੋ ਪੂਰੀ ਡੱਬੀਆਂ ਦੇ ਵਿੱਚ ਹੀ? ਜੀ ਸੇਲ ਲਈ ਲਿਆਉਂਦੇ ਆ। ਇਹ ਅਚਾਰ ਵੀ ਸਾਡੇ ਆਯੁਰਵੈਦਿਕ ਢੰਗ ਨਾਲ ਤਿਆਰ ਹੋਏ ਹੋਏ ਨੇ, ਜਿਹਦੇ ਪਿਓਰਟੀ ਨਾਲ ਪੂਰੀ ਨੇ, ਬਿਲਕੁਲ ਇਹਨਾਂ ਦੇ ਵਿੱਚ ਤੇਲ ਨਹੀਂ ਤੁਹਾਨੂੰ ਮਿਲੂਗਾ। ਅੱਛਾ। ਬਿਲਕੁਲ ਸੁੱਕੇ ਅਚਾਰ ਨੇ ਜਿਨ੍ਹਾਂ ਵਿੱਚ ਮਸਾਲੇ ਸਾਰੇ ਪਏ ਹੋਏ ਨੇ। ਅੱਛਾ। ਅਚਾਰ ਦਾ ਤਾਂ ਇੱਕ ਨਾਮ ਹੈ, ਵੈਸੇ ਤਾਂ ਦਵਾਈ ਹੈ। ਅੱਛਾ ਦਵਾਈ ਕਿੱਦਾਂ ਮਤਲਬ? ਕਿਉਂਕਿ ਦਵਾਈ ਜਿੱਦਾਂ ਹਲਦੀ ਦਾ ਅਚਾਰ ਹੈ ਤੇ ਅਸੀਂ ਲੌਕੀ ਦਾ ਪਾਉਂਦੇ ਹਾਂ ਅਚਾਰ, ਘੀਏ ਦਾ ਤੇ ਪਪੀਤੇ ਦਾ ਅਚਾਰ, ਇਹ ਸਾਰੇ ਅਚਾਰ ਨੇ ਜਿਹੜੇ ਆਪਣੀ ਸਿਹਤ ਵਾਸਤੇ ਬਹੁਤ ਚੰਗੇ। ਜੇ 2 ਪੀਸ ਸੁਬਹ ਸ਼ਾਮੀ ਆਪਾਂ ਲੈ ਲੈਂਦੇ ਹਾਂ ਖਾਣੇ ਦੇ ਨਾਲ ਤਾਂ ਪੇਟ ਦੇ ਰੋਗਾਂ ਤੋਂ ਆਪਾਂ ਬਚੇ ਰਹਿੰਦੇ ਹਾਂ, ਬਚ ਸਕਦੇ ਹਾਂ। ਬਿਲਕੁਲ। ਤੇ ਜਿਵੇਂ ਅੰਕਲ ਜੀ ਸੈਲਫ ਹੈਲਪ ਗਰੁੱਪ ਹੈ, ਇਹ ਕੀ ਹੈ? ਗਰੁੱਪ ਦੇ ਵਿੱਚ ਕੌਣ ਬੰਦੇ ਨੇ ਗਰੁੱਪ ਦੇ ਵਿੱਚ ਤੇ ਇਹਦਾ ਕੀ ਕੰਮ ਕਿੱਦਾਂ ਕਰਦਾ ਹੈ? ਇਹ ਗਰੁੱਪ ਲੇਡੀਜ਼ ਤਿਆਰ ਹੋ ਕੇ, ਇਸ ਗਰੁੱਪ ਦੇ ਵਿੱਚ 17 ਲੇਡੀਜ਼ ਨੇ। ਅੱਛਾ। ਤੇ ਜੋ ਹਰੇਕ ਕੰਮ ਕਰਦਾ, ਜਿੱਦਾਂ ਵੀ ਕੋਈ ਕਿਸੇ ਦੇ ਘਰ ਵਿੱਚ ਹਲਦੀ ਲੱਗਦੀ ਹੈ, ਹਾਂਜੀ, ਕਿਸੇ ਦੇ ਘਰ ਵਿੱਚ ਪਪੀਤੇ ਨੇ, ਹਾਂਜੀ, ਤੇ ਜਾਂ ਹੋਰ ਇਦਾਂ ਪ੍ਰੋਡਕਟ ਨੇ, ਅੰਬ ਨੇ ਕਿਸੇ ਦੇ। ਅੱਛਾ, ਉਹ ਚਾਰ ਸਾਰੇ ਮਿਲ ਕੇ ਅਚਾਰ ਬਣਾਉਂਦੇ ਨੇ? ਉਹ ਲੋਕ ਨੇ ਸਾਰੇ ਇਕੱਠੇ ਹੋ ਕੇ, ਮਤਲਬ ਕਿ ਗਰੁੱਪ ਫਿਰ ਉਹ ਚੀਜ਼ ਨੂੰ ਤਿਆਰ ਕਰਦਾ। ਸਾਰੀ ਚੀਜ਼ ਗਰੁੱਪ 'ਚ ਤਿਆਰ ਹੁੰਦੀ ਹੈ, ਆਉਂਦੀ ਇਕੱਲੇ ਇਕੱਲੇ ਮੈਂਬਰ ਦੇ ਕੋਲੋਂ ਹੈ ਇਹ, ਤੇ ਉਹ ਗਰੁੱਪ ਵਿੱਚ ਤਿਆਰ ਹੋ ਕੇ ਅਸੀਂ ਫਿਰ ਇਸ ਚੀਜ਼ ਨੂੰ ਸੇਲ ਕਰਦੇ ਹਾਂ। ਜੋ ਇਹਦਾ ਮਾਰਜਿਨ ਹੁੰਦਾ ਹੈ ਤੂੰ ਆਪਸ ਵਿੱਚ ਹੀ ਫਿਰ ਡਿਵਾਈਡ ਕਰ ਲਿਆ ਜਾਂਦਾ। ਡਿਵਾਈਡ ਕਰ ਲੈਂਦੇ ਸਾਰੇ ਪਿੰਡ ਦੀ ਲੇਡੀਜ਼ ਨੇ? ਪਿੰਡ ਦੇ ਵੀ ਹੈ ਤੇ ਸਾਡੇ ਲਾਗੇ ਦੇ ਪਿੰਡ ਦੇ ਉਹ ਵੀ ਨੇ ਵਿੱਚ, ਮਤਲਬ ਸਾਰੇ ਇਕੱਠੇ ਹੋ ਕੇ ਕੰਮ ਚਲਾਉਂਦੇ ਨੇ। ਕੰਮ ਕਰਦੇ ਆ ਇਦਾਂ ਹੀ, ਸਲਾਈ ਕਢਾਈ ਦੇ ਨੇ ਜਿਹੜੇ, ਉਹ ਗਰੁੱਪ ਵੀ ਇਦਾਂ ਹੀ ਨੇ ਸਾਰੇ। ਅੱਛਾ, ਉਹਦਾ ਨਾਮ ਵੀ ਸੈਲਫ ਹੈਲਪ ਗਰੁੱਪ ਹੈ ਕਿ ਉਹ ਲੱਗ ਗਿਆ? ਨਹੀਂ, ਸੈਲਫ ਹੈਲਪ ਗਰੁੱਪ ਸਾਰੇ। ਅੱਛਾ, ਸੈਲਫ ਹੈਲਪ ਗਰੁੱਪ ਮਤਲਬ ਆਪਣੀ ਮਦਦ ਆਪਾਂ ਆਪ ਖੁਦ ਕਰ ਸਕਦੇ ਹਾਂ, ਖੁਦ ਦੀ ਹੈਲਪ ਕਰਨੀ। ਬਿਲਕੁਲ ਬਿਲਕੁਲ। ਅੰਕਲ ਜੀ ਜਿਵੇਂ ਹੁਣ ਦੇਖਿਆ ਤੁਸੀਂ ਜਿਵੇਂ ਸਮਾਨ ਦੇ ਰਹੇ ਸੀਗੇ, ਬੜੀ ਪ੍ਰੈਜੈਂਟੇਸ਼ਨ ਵੀ ਪੂਰੀ ਐ ਸਜਾ ਕੇ ਦਿੱਤਾ ਹੈ, ਉਹਦਾ ਵੀ ਇੱਕ ਮਕਸਦ ਹੈ ਕਿ ਲੋਕਾਂ ਨੂੰ ਇਹ ਵੀ ਲੱਗੇ ਕਿ ਪੂਰੀ ਕਲੀਨਿੰਗਨੈਸ ਵੀ ਹੈ, ਕੋਈ ਇਦਾਂ ਇਹ ਨਹੀਂਗਾ ਕਿ ਬਸ। ਨਹੀਂ, ਇਹ ਜ਼ਰੂਰੀ ਹੈ। ਦੇਖੋ ਆਪਾਂ
चंगी चीज़ है बिल्कुल, जिसे आप कह दें प्रोटीन न्यूट्रिशन विटामिन वगैरह सब मिल गए, पर आप गंदी जगह से रखा तो सारे बैक्टीरिया ने खत्म कर देना, बिल्कुल बिल्कुल कुछ नहीं रहना है ना। तो चंगी तरह आप रखे सामभ्या तो कस्टमर के मूँह तक ठीक पहुंचेगा तद वह चंगा पौष्टिक खाना कह सकते हैं। बिल्कुल बिल्कुल। रेट की गल करिए, रेट की रखा हो रेट मैम कला कला जिदा साग मक्की की रोटी है दो वड्डिया रोटियां होंदिया ने जो तवे दे साइज दियां। हाँ जी। ते इहदे विच साग देसी घी पा के जो घी भी आप असीं खुद बना रहे हैं। अच्छा, प्योर पूरा। हाँ जी। ਇਹਦੇ ਨਾਲ ਸੈਲਡ ਮਿਲਦਾ ਹੈ, ਅਚਾਰ, ਗੁੜ, ਚਟਨੀ, ਸੌਫ ਤੇ ਚਾਟੀ ਪੂਰੀ ਥਾਲੀ ਬਣਾ ਕੇ ਦਿੰਦੇ ਹੋ? ਪੂਰੀ ਥਾਲੀ ਬਣਾ ਕੇ। ਹਾਂਜੀ, ਇਹ 100 ਰੁਪਏ 100 ਰੇਟ ਹੈ ਇਹਦਾ। ਠੀਕ ਹੈ। ਤੇ ਇੱਕ ਅਸੀਂ ਥਾਲੀ ਦਿੰਦੇ ਹਾਂ ਜਿਹਦੇ ਵਿੱਚ ਸਾਰੀਆਂ ਆਈਟਮਾਂ ਜਿੱਦਾਂ ਕਿ ਸਾਗ, ਮਟਰ ਪਨੀਰ ਤੇ ਰਾਜਮਾ ਚਾਵਲ, ਆਪਣੇ ਰਾਜਮਾ ਕੜੀ ਤੇ ਨਾਲ ਚਾਵਲ ਇਹ ਵਗੈਰਾ ਥਾਲੀ ਪੂਰੀ ਬਣ ਜਾਂਦੀ ਹੈ ਵੀ 100। अच्छा। जे किसी ने मटर पनीर या चार फुलके कणक दे हुंदे ने पैक कीती हुंदी है रोटी ते ओ है 80। अच्छा। बाकी जो है प्रोडक्ट ओ नाल मिलनी मिलने ने। प्राइस मतलब नॉर्मली रखे ताकि लोग आके आराम नाल खा पी सके। ते राजमा चावल कड़ी चावले ने 60 रुपए 60 रुपए। अच्छा अच्छा जी। जे कली लस्सी किसी ने पीनी है तो 10 रुपए है। अच्छा। 250 ml लस्सी नमकीन है मिठी के दो में नमकीन नमकीन लस्सी है। जी बिल्कुल। ते जिवें तुहाडे कस्टमर ने ज्यादातर खड़ के खाने ले आ या गड्डियां दे विच आंदे ने या फिर पैक दा ज्यादा काम है? पैक दा ज्यादा काम है। पैकिंग दा ज्यादा काम है। पैकिंग दा ज्यादा काम। मतलब तुहानू रिस्पोंस अच्छा मिल रहा है इत्थे? बहुत वधिया रिस्पोंस मिल रहा है, इन्ना लोग प्यार कर रहे ने, उन्हां नू प्योरिटी मिल रही है। ਬਹੁਤ ਜ਼ਿਆਦਾ ਪਿਆਰ ਕਰ ਰਹੇ ਨੇ, ਬਹੁਤ ਵਧੀਆ। ਮਤਲਬ ਪਹਿਲਾਂ ਤੁਸੀਂ ਆਚਾਰਾਂ ਦਾ ਕੰਮ ਕਰਦੇ ਸੀਗੇ ਤੇ ਉਹ ਮਾਈਂਡ ਦੇ ਵਿੱਚ ਇੱਕ ਕਨਸੈਪਟ ਆ ਗਿਆ ਤੁਹਾਡੇ ਤੇ? ਵਧੀਆ ਕਨਸੈਪਟ ਆਇਆ ਤਾਂ ਅਸੀਂ ਇਹਨੂੰ ਅਪਣਾ ਲਿਆ। ਕਹਿੰਦੇ ਓਪਰਚੁਨਿਟੀ ਜੋ ਵੀ ਆਉਂਦੀ ਆ ਤਾਂ ਉਹਨੂੰ ਕੈਚ ਕਰ ਲਓ ਤਾਂ ਠੀਕ ਹੈ, ਨਹੀਂ ਆ ਤਾਂ ਉਹਨੇ ਲੰਘ ਜਾਣਾ। ਇੱਕ ਤਰ੍ਹਾਂ ਮਿੰਨੀ ਰੈਸਟੋਰੈਂਟ ਬਣਾਇਆ ਹੋਇਆ ਹੈ ਤੁਸੀਂ ਪੰਜਾਬ ਦੇ? ਹਾਂਜੀ, ਪੰਜਾਬ ਦੇ ਖਾਣੇ ਦੀ। ਬਿਲਕੁਲ ਬਿਲਕੁਲ ਬਿਲਕੁਲ। ਸੋ ਸਮਰਾਲੇ ਤੋਂ ਆਉਂਦੇ ਨੇ, ਮੱਕੀ ਦਾ ਮੱਕੀ ਦੀ ਰੋਟੀ, ਸਰਸੋਂ ਦਾ ਸਾਗ, ਸਰੋਂ ਦਾ ਸਾਗ ਤੁਹਾਨੂੰ ਪਤਾ ਹੀ ਹੈ ਪੰਜਾਬ ਦਾ ਇੱਕ ਇਹੋ ਜਿਹਾ ਖਾਣਾ ਹੈ ਜੋ ਕਿ ਹਰ ਇੱਕ ਵਿਅਕਤੀ ਬਹੁਤ ਪਸੰਦ ਕਰਦਾ ਹੈ ਤੇ ਸਪੈਸ਼ਲੀ ਬਿਲਕੁਲ ਉਹ ਖਾਣਾ ਜਿਹੜਾ ਕਿ ਖੇਤਾਂ ਦੇ ਵਿੱਚ ਪਿਓਰ ਜੋ ਹੈ ਸਰੋਂ ਦਾ ਸਾਗ ਮੱਕੀ ਦੀ ਰੋਟੀ ਇੱਥੇ ਆਉਂਦੀ ਹੈ, ਪਿਓਰ ਸਾਰਾ ਖਾਣਾ ਹੁੰਦਾ। ਅਚਾਰ ਜੋ ਹੈ ਉਹ ਵੀ ਖੁਦ ਘਰੇ ਬਣਾਏ ਜਾਂਦੇ ਨੇ, ਸਵੇਰੇ 4 ਵਜੇ ਉੱਠ ਕੇ ਪੂਰਾ ਪਰਿਵਾਰ ਇਹ ਖਾਣਾ ਤਿਆਰ ਕਰਦਾ ਹੈ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਆ ਕੇ ਸਵੇਰੇ ਜੋ ਨੇ ਸਕਾਰਪੀਓ ਗੱਡੀ 'ਚ ਲੋਕਾਂ ਨੂੰ ਖਵਾਉਣ ਆਉਂਦੇ ਨੇ। ਸੋ ਬਹੁਤ ਇੱਕ ਚੰਗਾ ਕਨਸੈਪਟ ਹੈ, ਮਿੰਨੀ ਰੈਸਟੋਰੈਂਟ ਬਣਾਇਆ ਹੋਇਆ, ਤੁਸੀਂ ਵੀ ਜ਼ਰੂਰ ਆ ਕੇ ਵਿਜ਼ਿਟ ਕਰਿਓ ਅਤੇ ਦੇਖਿਓ ਅਤੇ ਸਵਾਦ ਜ਼ਰੂਰ ਦੱਸਿਓ ਕਮੈਂਟ ਬਾਕਸ 'ਚ। ਜੇਕਰ ਤੁਸੀਂ ਆਏ ਹੋਏ ਹੋ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਜੁੜੇ ਰਹੋ ਦ ਸਮਰ ਨਿਊਜ਼ ਨਾਲ। ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਮੈਂ ਹਾਂ ਸਾਕਸ਼ੀ।